बठिंडा थर्मल प्लांट के कच्चे कामियां ने अज कैप्टन अमरिंदर सिंह का पुतला फूक के रोस प्रदर्शन किया है। उन्होंने कहना है कि एक पासे तो पंजाब सरकार वादे करती है कि घर घर नौकरी देवे, दूजे पासे थर्मल के कच्चे कामियां नौकरी तो हटा दिता गया है। इसलिए अज असी कैप्टन अमरिंदर सिंह का पुतला फूकया है। इन्हों कहना है कि उन्होंने जल्दी तो जल्दी नौकरी से बहाल किया जाए, नहीं तो असी तिखा प्रदर्शन करा। ਕੀ ਕਹਿਣਾ ਚਾਹੁੰਦਾ ਜਿਹੜਾ ਅੱਜ ਪੁਤਲਾ ਫੂਕਿਆ? ਇਹ ਕਹਿਣਾ ਚਾਹੁੰਦੇ ਸਾਨੂੰ ਕਿਹੜਾ ਬਿਜਲੀ ਬੋਰਡ ਦੇ ਵਿੱਚ ਪੈਸਕੋ ਥਰੂ ਰੱਖਿਆ ਸੀਗਾ, ਇਹਨਾਂ ਨੇ ਹੁਣ 31-10 ਤੋਂ ਬਾਅਦ ਸਾਨੂੰ ਡਿਊਟੀ ਤੋਂ ਫਾਰਗ ਕਰਤਾ, ਤਾਂ ਕਰਕੇ ਅਸੀਂ ਸਾਰੇ ਸੰਘਰਸ਼ ਕਰ ਰਹੇ ਹਾਂ ਵੀ ਕਿੰਨਾ ਚਿਰ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਘਰ ਘਰ ਨੌਕਰੀ ਘਰ ਘਰ ਰੁਜ਼ਗਾਰ, ਦੂਸਰੇ ਪਾਸੇ ਕਿਹੜੇ ਬੰਦੇ ਲੰਬੇ ਟਾਈਮ ਤੋਂ ਕੰਮ ਕਰ ਰਹੇ ਸੀ ਬਿਜਲੀ ਬੋਰਡ ਦੇ ਵਿੱਚ ਪਾਵਰ ਗਾਉਂ ਦੇ ਵਿੱਚ ਕੰਪਿਊਟਰ ਮਿੱਟ, ਉਹਨਾਂ ਨੂੰ ਡਿਊਟੀਆਂ ਤੋਂ ਲਾਂਭੇ ਕਰਤਾ ਘਰ ਭੇਜਤਾ, ਤਾਂ ਕਰਕੇ ਸਰਕਾਰ ਦੇ ਜਿਹੜੇ ਵਾਅਦੇ ਹੈ ਬਿਲਕੁਲ ਖੋਖਲੇ ਹੈਗੇ, ਸਾਰਿਆਂ ਦੀ ਭੂਖ ਨਿਕਲੀ ਇਹਨਾਂ ਦੀ, ਤਾਂ ਕਰਕੇ ਜਿੰਨਾ ਚਿਰ ਸਾਨੂੰ ਦੁਬਾਰੇ ਰੁਜ਼ਗਾਰ ਅਤੇ ਖਾਸ ਨਹੀਂ ਹੁੰਦੇ ਸਾਡਾ ਰੁਜ਼ਗਾਰ ਕੀਤੀਆਂ ਜਾਂ ਰੱਦ ਨਹੀਂ ਕਰਦੇ, ਉਹਨਾਂ ਚਿਰ ਅਸੀਂ ਇੱਕ ਸੰਘਰਸ਼ ਹੈ ਅਸੀਂ ਆਪ ਤੇਜ਼ ਰੱਖਾਂਗੇ, ਲਗਾਤਾਰ ਉਦਲੇ ਘੁੰਮਦੇ ਰਹਾਂਗੇ, ਮੁੱਖ ਇੰਜੀਨੀਅਰ ਦਫ਼ਤਰ ਦੇ ਮੂਹਰੇ ਲਗਾਤਾਰ ਪੱਕੇ ਤੌਰ 'ਤੇ ਧਰਨਾ ਲਾਵਾਂਗੇ।